वाहेगुरु जी का खालसा, वाहेगुरु जी की फतेह। पंजाब पानिया के करके जाने जाता है, और जिस धरती के उत्ते तुसी बैठे हो इहदा भी तुसी जिहड़ा मुढ बचा वेखो ये पानिया के कंढे ते। जिन्ने गुरु महाराज ने शहर वसाए, जिन्ने भी नगर वसाए, वह पानिया के कंढे ते ने। ये जिथे पानिया के कंढे ते ना भी वसे हो, दरियावां के कंढे ते ना वसे हो, तो जे उवें किसी जगह के उत्ते गुरु महाराज गए ने, तो उत्थे जाके जल का स्रोत कोई ना कोई जरूर प्रगट किया। ये इस गल की गवाही भरता है कि पंजाब पानिया तो बिना जीवदा नहीं रहना, तो ना ही मनुखता जीवी रहनी है, तो ना ही सिखी जीवी रहनी है, तो ना ही सिख जीवे रहने। सो साडी लड़ाई, साडे हकों की लड़ाई जिहड़ी आ, उह पानिया के उत्ते भी होनी चाहिए है। पर जिहड़ा मौजूदा साडा हालात बन गया वह यह आ कि पानी साडे ने, हक साडा आ, तो इत्थे गलबा किसी होर दा आ। जब सीधा कहना हो तो गलबा इत्थे दिल्ली दा आ। पंजाब दे पानी, पंजाब की जमीन, पंजाब की जायदाद, पंजाब का टैक्स, ये सारे कुछ इत्थे गलबा हुण जे पा के कोई बैठा है तो दिल्ली आ। सो दिल्ली तो जे आजादी लैनी आ, जे पानी बचाउणे ने तो आजादी लैनी पैनी, जे जमीन बचाउणी आ तो आजादी लैनी पैनी, जे अपनी सोच बचाउणी आ तो आजादी लैनी पैनी, जे सिक्खी बचाउणी आ तो आजादी लैनी पैनी। इहदों बिना साडा कोई मसला हल नहीं जिउणा। जदों आजादी की गल करते हैं, आजाद होने की गल करते हैं, तो बहुत सारे रस्ते साडे सामने खुल जाते हैं कि आजादी लैनी किवें। उहदे विचों एक रस्ता होंदा रिफरेंडम, जिहदी गल असीं 26 जनवरी नूं वी कीती सी, उस तों पहलां वी आपणे गल्लां बातां विच करदे आए कि पंजाब नूं रिफरेंडम मिलना चाहीदा है, पंजाब दे लोकां नूं स्वै निर्णय का अधिकार मिलना चाहीदा है। रिफरेंडम मिले और उहदे विच असीं एक जिहड़ी बरीकी की गल करते हैं, उह इह आ कि यूएन दे अधीन होवे। यूएन दा मतलब जिहड़ा संयुक्त राष्ट्र आ, वह इस करके कहने कि उस तो बिना सानू दुनिया की मानता तो बिना जिहड़ा कोई भी मुल्क बनता है उहदा कोई हालात नहीं रहिंदे। सो दुनिया की मानता जे मिलनी है तो यूएन दे राहीं मिलनी। सो यूएन जिहड़ी है वह अपने आप दे जो मुल्कां दा समूह आ, इहदा मतलब यह है कि जिदन यूएन कराएगा उदन जो भी नतीजा निकलेगा उहनूं मानता मिलेगी। जे लोग वोटां पाउणगे कि खालिस्तान बनना चाहीदा आ तां उहनूं दुनिया मानता देवेगी। यह मतलब होंदा है यूएन का, कि जे यूएन विच इंटरवीन करे तो वह करावे। तो हुण यूएन इंडिया दे कोलों कराएगा क्यों? यूएन कोई साडे तुहाडे वर्गी एक दो बंदियां दी संस्था ते है नहीं, इह मुल्कां दा समूह आ। ते मुल्कां दा समूह दा मतलब कि कोई ना कोई मुल्क साडा साडी पिठ दे उत्ते खड़े, कोई ना कोई मुल्क साडी आजादी दी गल उस टेबल दे उत्ते रखे कि भाई इस सूबे नूं, इहनां लोकां नूं आजादी चाहीदी आ ते इहनां दा हक इहनां नूं दित्ता जावे। उहदे लई कोई ना कोई ताकतवर मुल्क साडे मगर जरूर खलोणा चाहीदा, चाहे वह अमरीका खलोवे, चाहे इंग्लैंड खलोवे, चाहे कनेडा खलोवे, जिहड़ा मर्जी खलोवे, चाहे जर्मन खलोवे, कोई ना कोई मुल्क साडी पिठ दे उत्ते खलोणा चाहीदा। पर वह पिठ दे उत्ते खलोणगे कदों? अगला सवाल यह आ जाता, हुण कोई बंदा अपने घर दे उत्ते सुखी सांदी वसण डिया आ, किसी नूं कोई प्रॉब्लम नहीं गी, तीजे गवांढी नूं की जरूरत पई है कि विच आ के खुद के कहण कि भाई अपने मसले हल करो? जदों तक असीं नहीं अपना दर्द बयान करदे, असीं नहीं घरां चों निकलदे, उन्ना चिर तक किसी मुल्क ने भी साडे मगर नहीं खलोणा। पहली ड्यूटी साडी आ, ना कि पहली उन्हां मुल्कां दी कि वह साडे लई आवाज़ बुलंद करन। इत्थे काम उल्टा होण लग पैंदा, कई वारी असीं इत्थे कोई काम करदे नहीं आ, जमीन दे उत्ते असीं घरां चों निकलदे नहीं आ, पंजाब दे हक्कां दी गल इत्थे साडे कोल हुंदी नहीं गी, ते जिहड़ी गल करन वाली आ उह सिद्धियां फेसबुक राहीं इह कहिणा शुरू कर दिंदे आ कि फलाना मुल्क साडी मदद करे। किसे मुल्क ने इस तरीके नाल मदद नहीं करनी, पहला चीक चिहाड़ा आप पाउणा पैणा जे धरती दे उत्ते। ये ठीक उस तरीके दे नाल ही आ, तुसीं वेखो जे गवांढ दे विच वी दो टब्बर आपस दे विच रह रहे होण ते जे प्यार नाल रही जाण, एक दूजे नूं माड़ा मोटा बोली जाण, ते तीजा गवांढी आ के कुछ नहीं विच उहनां नूं कहिंदा वी तुसीं की कर रहे हो, जदों एक दूसरे दे नाल सिद्धे होकर टक्कर पैंदे ने, फिर गवांढी की मजबूरी बन जाती है भी उहने लड़ाई रोकी जाए। सो असीं ते संघर्ष दे राह पैणा आ, इस धरती दे उत्ते सानूं संघर्ष करना पैणा आ, आपणी गल जिहड़ी आ ठोक वजा के कहनी पैणी आ कि भाई सानूं आजादी चाहीदी आ, ते ओ आजादी की तांग नूं लै के अज असीं इत्थे इकत्तर होए। जिहड़ी गल सरकारे खालसा दी आ, चाहे तुसीं सरकारे खालसा नाम लै लो, चाहे कोई खालसा राज कह लो, चाहे कोई आजाद पंजाब कह लो, ते चाहे कोई हिक ठोक के ठोक वजा के खालिस्तान कह लो, गल तिन्ना चौवां दी इक्को ही आ। इहदे मगर सोच ते भावना एक ही काम करदी आ, लोकां नूं बेवकूफ ना बनाया जावे। कई वारी साडे लीडर इंज कहिण लग पैंदे आ कि सरकारे खालसा दी जिहड़ी गल आ उहनूं खालिस्तान दे नाल जोड़ के बदनाम किया जा रहा। काहदी बदनामी है? खालिस्तान कोई बदनामी का नाम नहीं गा, खालिस्तान साडे लई माण वाली गल आ, और इहनूं माण दे नाल ठोक वजा के करिया करिए कि सानूं चाहीदा आ। इहनूं बदनामी दे नाल ना जोड़िया करिए कि फलाना झंडा खालिस्तान दे नाल जोड़ के बदनाम किया जा रहा।
कोई बदनाम नहीं हो रहा, चाहे झंडे बदले ने नाम बदले ने, मगर सोच ते भावना साडी इको ही आ। जे किसी लगता है कि खालिस्तान नहीं बनाना भरावो सिख राज बना दिओ, जे किसी लगता है कि खालिस्तान नहीं बनाना तुसी सरकारे खालसा बना दिओ, जे किसी लगता खालिस्तान नहीं बनाना तो तुसी आजाद पंजाब बना दिओ, जिहड़ा तुहानू सूट करदा तुसी ओह नाम अपनी झोली दे च पा के ते पंजाब दी आजादी दे लई संघर्ष दे च कुदो। एवें नावां दे विच ना असीं खेडिया करिए एक दूसरे दे नाल। इत्थे दे हालात ये ने कि पिछले तुसी 40-45 सालां दा संघर्ष साडा वेखो, असीं लहू डोलवां संघर्ष अपनी आजादी लैण दे लई दिल्ली दे खिलाफ लड़िया है, पर अज भी कई साडे, मैं उहनां नूं बेईमान नहीं कह रहा, पर मैं सिर्फ इन्ना जरूर कह रहा हां कि हुण साडी लड़ाई जिहड़ी आ वध अधिकारां दे नहीं गी। अजे भी कई जिहड़ियां मेन स्ट्रीम पॉलिटिक्स दीआं राजनीतिक पार्टियां ने ਉਹ ਇਹੀ ਕਹਿੰਦੀਆਂ ਨੇ ਕਿ ਪੰਜਾਬ ਨੂੰ ਵੱਧ ਅਧਿਕਾਰ ਦਿੱਤੇ ਜਾਣ, ਪੰਜਾਬ ਨੂੰ ਜਿਹੜਾ ਇੰਡੀਆ ਦੇ ਵਿੱਚ ਹੀ ਸਪੈਸ਼ਲ ਸਟੇਟਸ ਦਿੱਤਾ ਜਾਵੇ, ਸਾਨੂੰ ਇੰਡੀਆ ਦੇ ਵਿੱਚ ਕੋਈ ਸਪੈਸ਼ਲ ਸਟੇਟਸ ਨਹੀਂ ਚਾਹੀਦਾ, ਸਾਡਾ ਸਟੇਟਸ ਇੱਕੋ ਹੀ ਆ ਕਿ ਖਾਲਸਾ ਆਜ਼ਾਦ ਹਸਤੀ ਆ, ਅਤੇ ਆਜ਼ਾਦ ਜਿਹੜਾ ਉਹ ਕਦੀ ਕਿਸੇ ਤਖ਼ਤ ਦੇ ਥੱਲੇ ਦੂਸਰੇ ਦੇ ਨਹੀਂ ਰਹਿੰਦਾ ਹੁੰਦਾ, ਸਾਡਾ ਤਖ਼ਤ ਅਕਾਲ ਆ, ਅਤੇ ਅਕਾਲ ਦਾ ਤਖ਼ਤ ਜਿਹੜਾ ਉਹ ਆਜ਼ਾਦ ਹੋਣਾ ਚਾਹੀਦਾ, ਦਿੱਲੀ ਤਖ਼ਤ ਦੇ ਥੱਲੇ ਰਹਿ ਕੇ ਸਾਨੂੰ ਖਰਾਤਾਂ ਨਹੀਂ ਚਾਹੀਦੀਆਂ, ਸਾਨੂੰ ਆਪਣੀ ਸੰਪੂਰਨ ਪ੍ਰਭੂਸੱਤਾ ਸੰਪੰਨ ਰਾਜ ਚਾਹੀਦਾ ਆ, ਸਾਨੂੰ ਆਪਣੀ ਆਜ਼ਾਦੀ ਚਾਹੀਦੀ ਆ, ਅਤੇ ਵਲ ਵਲੇਵੇਂ ਨਾ ਪਾਈਏ ਅਤੇ ਗੱਲ ਸਾਫ਼ ਆ ਕਿ ਭਾਰਤ ਦੀਆਂ ਸਰਹੱਦਾਂ ਵੱਖ ਹੋਣਗੀਆਂ, ਪੰਜਾਬ ਦੀਆਂ ਸਰਹੱਦਾਂ ਵੱਖ ਹੋਣਗੀਆਂ, ਪਾਕਿਸਤਾਨ ਚੀਨ ਦੀਆਂ ਸਰਹੱਦਾਂ ਵੱਖ ਹੋਣਗੀਆਂ, ਇਹ ਮਰਜ ਨਹੀਂ ਹੋਣਗੀਆਂ ਵੀ ਇੱਥੇ ਉਹਦੀ ਵੀ ਸਰਹੱਦ ਆ ਅਤੇ ਉਹਦੀ ਵੀ ਸਰਹੱਦ ਆ ਅਤੇ ਫੌਜ ਉਹਦੀ ਵੀ ਬੈਠੀ ਆ ਅਤੇ ਦੂਸਰੇ ਮੁਲਕ ਦੀ ਵੀ ਬੈਠੀ ਆ, ਐਵੇਂ ਨਹੀਂ ਹੋਣਾ। ਹਰ ਚੀਜ਼ ਸਾਡੀ ਆਜ਼ਾਦ ਹੋਵੇਗੀ, ਕਮਿਊਨੀਕੇਸ਼ਨ ਤੋਂ ਲੈ ਕੇ, ਚਾਹੇ ਰੇਲਵੇ ਆ, ਚਾਹੇ ਕਰੰਸੀ ਆ, ਚਾਹੇ ਝੰਡਾ ਆ, ਚਾਹੇ ਹੱਦਾਂ ਨੇ, ਚਾਹੇ ਬੋਲੀ ਆ, ਹਰ ਚੀਜ਼ ਸਾਡੀ ਆਜ਼ਾਦ ਹੋਵੇਗੀ, ਉਹਨੂੰ ਆਜ਼ਾਦੀ ਕਹਿੰਦੇ ਆ। ਆ ਜਿਹੜੀ ਵਿੱਚ ਵਿਚਾਲੇ ਵਾਲੀਆਂ ਅਸੀਂ ਗੱਲਾਂ ਕਰਦੇ ਹਾਂ ਨਾ ਕਿ ਜੀ ਤੁਹਾਨੂੰ ਰੇਲਵੇ ਜਿਹੜੀ ਉਹਨਾਂ ਦੀ ਦੇ ਦਿਓ, ਕਮਿਊਨੀਕੇਸ਼ਨ ਉਹਨਾਂ ਨੂੰ ਦੇ ਦਿਓ, ਬਾਕੀ ਜੀ ਆਹ ਚੀਜ਼ ਸਾਡੀ ਲੈ ਲਿਓ, ਕਰੰਸੀ ਤੁਹਾਡੀ ਚੱਲੇਗੀ, ਕਾਨੂੰਨ ਸਾਡਾ ਚੱਲੇਗਾ, ਇਹੋ ਜਿਹੀ ਚੀਜ਼ ਸਾਨੂੰ ਹੁਣ ਕੋਈ ਪਰਵਾਹ ਨਹੀਂ ਗੀ। ਇਹ ਉਦੋਂ ਤੱਕ ਸ਼ਾਇਦ ਹੋ ਜਾਂਦੀ ਜਦੋਂ ਤੱਕ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਚੱਲਦੀ ਸੀ ਅਤੇ 84 ਨਹੀਂ ਸੀ ਵਾਪਰੀ, ਇਹ ਤਖ਼ਤ ਸਾਡੇ ਤਖ਼ਤ 'ਤੇ ਚੜ੍ਹ ਕੇ ਨਹੀਂ ਸੀ ਆਇਆ, ਅਤੇ ਸ਼ਾਇਦ ਅਸੀਂ ਭਰਾਵਾਂ ਵਾਂਗੂ ਬਹਿ ਕੇ ਇਹਨਾਂ ਦੇ ਨਾਲ ਕਹਿ ਲੈਂਦੇ ਕਿ ਭਾਈ ਚਲੋ ਠੀਕ ਆ, ਆਹ ਚੀਜ਼ਾਂ ਤੁਸੀਂ ਸਾਨੂੰ ਦੇ ਦਿਓ ਜਿਹੜੀਆਂ 47 ਵੇਲੇ ਸਾਡੇ ਲੀਡਰਾਂ ਨਾਲ ਤੁਸੀਂ ਵਾਅਦੇ ਕੀਤੇ ਸੀ। ਪਰ ਜਦੋਂ ਹੁਣ ਚੜ੍ਹ ਕੇ ਹੀ ਆ ਗਏ ਨੇ, ਢਹਿ ਢੇਰੀ ਕਰ ਛੱਡੇ ਨੇ, 30-35 ਹਜ਼ਾਰ ਆਪਣਾ ਨੌਜਵਾਨ ਅਸੀਂ ਇਹ ਸੰਘਰਸ਼ ਦੇ ਲੈ ਕੇ ਲਾ ਚੁੱਕੇ ਹਾਂ, ਅਤੇ ਜੇ ਫਿਰ ਹੁਣ ਦੁਬਾਰਾ ਉਸੇ ਵੱਧ ਅਧਿਕਾਰਾਂ ਦੇ ਮਤੇ 'ਚ ਹੀ ਜਾਣਾ ਆ, ਅਤੇ ਇਹ ਉਹਨਾਂ 30 ਹਜ਼ਾਰ ਤੋਂ ਵੱਧ ਜਾਨਾਂ ਨੂੰ ਜਿਹੜਾ ਉਹਨਾਂ ਦੀ ਨਰਾਦਰੀ ਹੋਊਗੀ, ਉਹਨਾਂ ਦਾ ਮਾਣ ਸਤਿਕਾਰ ਅਦਬ ਜਿਹੜਾ ਤਾਂ ਹੀ ਰਹੇਗਾ ਜੇ ਅਸੀਂ ਹੁਣ ਠੋਕ ਵਜਾ ਕੇ ਕਹਾਂਗੇ ਕਿ ਭਰਾ ਇੰਡੀਆ ਦੇ ਨਾਲ ਸਾਡਾ ਕੋਈ ਨਾਤਾ ਨਹੀਂ, ਅਸੀਂ ਆਪਣੀ ਆਜ਼ਾਦੀ ਲੈਣੀ ਹੈ ਅਤੇ ਉਹਦੇ ਲਈ ਸੰਘਰਸ਼ ਕਰਨਾ ਹੈ। ਸੋ ਗੱਲ ਇੱਥੇ ਟਿੱਕੀ ਆ, ਉਹ ਸੰਘਰਸ਼ ਅੱਗੇ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ ਆ। ਸੋ ਜਿਹੜਾ ਦਲ ਖਾਲਸਾ ਦਾ ਆ ਉਹ ਇਹ ਕਹਿੰਦਾ ਆ ਕਿ ਸਾਨੂੰ ਪੰਜਾਬ ਦੇ ਲੋਕਾਂ ਨੂੰ ਅਸੀਂ ਖੂਨ ਖਰਾਬਾ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਸ਼ਾਂਤਮਈ ਤਰੀਕੇ ਦੇ ਨਾਲ ਸਾਡਾ ਮਸਲਾ ਹੱਲ ਹੋਵੇ। ਸਾਡਾ ਮਸਲਾ ਰਾਜਨੀਤਿਕ ਵੀ ਆ, ਸਾਡਾ ਮਸਲਾ ਧਾਰਮਿਕ ਵੀ ਆ, ਪਰ ਮੋਟੇ ਤੌਰ ਦੇ ਉੱਤੇ ਜੇ ਵੇਖਿਆ ਜਾਵੇ ਤਾਂ ਰਾਜ ਦੀ ਗੱਲ ਰਾਜਨੀਤਿਕ ਹੁੰਦੀ ਆ, ਇਸ ਕਰਕੇ ਸਾਡਾ ਮਸਲਾ ਰਾਜਨੀਤਿਕ ਆ ਔਰ ਇਹਨੂੰ ਰਾਜਨੀਤਿਕ ਤਰੀਕੇ ਦੇ ਨਾਲ ਹੱਲ ਕੀਤਾ ਜਾਵੇ, ਨਾ ਕਿ ਫੌਜਾਂ ਦੇ ਨਾਲ। ਇੱਥੇ ਕੀ ਹੁੰਦਾ ਆ, ਨਿੱਕੀ ਜਿਹੀ ਪੰਜਾਬ 'ਚ ਕੋਈ ਗੱਲ ਵਾਪਰਦੀ ਆ ਅਤੇ ਲਿਆ ਦਿੱਲੀ ਤੋਂ 20-22 ਜਿਹੜੀਆਂ ਪਲਟਣਾਂ ਨੇ ਪੰਜਾਬ ਦੇ ਵਿੱਚ ਬਾਲਤੀਆਂ ਨੇ, ਇਹ ਕਾਹਦੀ ਆਜ਼ਾਦੀ ਹੈ ਜੀ? ਇੱਥੇ ਕੀ ਆ, ਪੰਜਾਬ ਦੇ ਵਿੱਚ ਕਿੱਥੇ ਅੱਗਾਂ ਲੱਗੀਆਂ ਪਈਆਂ ਨੇ, ਕਿੱਥੇ ਹਥਿਆਰਬੰਦ ਮੂਵਮੈਂਟ ਇੱਥੇ ਚੱਲਦੀ ਪਈ ਆ, ਜਿਹੜੇ ਇਹਨਾਂ ਦੇ ਮੋਢਿਆਂ ਦੇ ਉੱਤੇ 47 ਪਾ ਕੇ ਅਤੇ ਥਾਂ ਥਾਂ 'ਤੇ ਸਾਡੀਆਂ ਗੱਡੀਆਂ ਚੈੱਕ ਕਰਦੇ ਫਿਰਦੇ ਨੇ, ਇਹ ਇਹਨੂੰ ਆਜ਼ਾਦੀ ਕਹਿੰਦੇ ਹਾਂ ਅਸੀਂ? ਅਤੇ ਜਿੱਦਣ ਅਸੀਂ ਆਪਣੇ ਦਿਨ ਤਿਉਹਾਰ ਮਨਾਉਣੇ ਹੋਣ, ਅਸੀਂ ਆਪਣੇ ਤਖ਼ਤਾਂ 'ਤੇ ਨਤਮਸਤਕ ਹੋਣ ਆਉਣਾ ਹੋਵੇ ਸੰਗਤਾਂ ਨੇ, ਅਤੇ ਰਾਹ ਦੇ ਵਿੱਚ ਖਿਲਾਰ ਖਿਲਾਰ ਕੇ ਸ਼ੀਸ਼ੇ ਥੱਲੇ ਕਰਾ ਕਰਾ ਕੇ ਉਹਨਾਂ ਦੇ ਚਿਹਰੇ ਵੇਖੇ ਜਾਣ, ਗੱਡੀਆਂ ਦੀ ਫੁੱਲਾਂ ਫੁਲਾਈ ਕਰਾਈ ਜਾਵੇ, ਇਹਨੂੰ ਆਜ਼ਾਦੀ ਕਹਿੰਦੇ ਹੋ ਤੁਸੀਂ? ਜੇ ਇਹਨੂੰ ਹੀ ਆਜ਼ਾਦੀ ਕਹਿੰਦੇ ਆ ਤਾਂ ਇੱਕ ਵਾਰੀ ਸਾਨੂੰ ਆਪਣੇ ਆਪ ਜ਼ਰੂਰ ਝਾਤ ਮਾਰ ਲੈਣੀ ਚਾਹੀਦੀ ਵੀ ਅਸੀਂ ਖੜ੍ਹੇ ਕਿੱਥੇ ਹਾਂ। ਸੋ ਖਾਲਸਾ ਜੇ ਪ੍ਰਗਟ ਹੋਇਆ ਆ ਤਾਂ ਆਜ਼ਾਦ ਹਸਤੀ ਦੇ ਤੌਰ 'ਤੇ ਪ੍ਰਗਟ ਹੋਇਆ ਆ, ਉਹਨੂੰ ਹੁਣ ਕਿਸੇ ਦੇ ਥੱਲੇ ਗੁਲਾਮ ਕਰਨ ਦੀ ਸਾਨੂੰ ਜ਼ਰੂਰਤ ਨਹੀਂ ਗੀ। ਸੋ ਸਾਡਾ ਸੰਘਰਸ਼, ਆਜ਼ਾਦੀ ਦਾ ਸੰਘਰਸ਼ ਜਿਹੜਾ ਉਹ ਅੱਗੇ ਤੁਰਨਾ ਚਾਹੀਦਾ ਆ। ਜਿਹੜੇ ਦੋ ਝੰਡੇ ਵੀ ਅੱਜ ਚਲਾਏ ਗਏ ਨੇ, ਇਹ ਇੱਕ ਸਰਕਾਰੀ ਖਾਲਸਾ ਦਾ ਝੰਡਾ ਆ, ਦੂਸਰਾ ਮੌਜੂਦਾ ਸੰਘਰਸ਼ ਦੀ ਝੰਡੇ ਦਾ ਇੱਕ ਪ੍ਰਪੋਜ਼ਡ ਝੰਡਾ ਆ, ਮੌਜੂਦਾ ਸੰਘਰਸ਼ ਦਾ ਜਿਹਨੂੰ ਅਸੀਂ ਚਾਹੁੰਦੇ ਹਾਂ ਕਿ ਕੌਮ ਇਹਦੇ 'ਤੇ ਵਿਚਾਰ ਕਰੇ, ਅਤੇ ਮੌਜੂਦਾ ਸੰਘਰਸ਼ ਦਾ ਇੱਕ ਝੰਡਾ ਜਿਹੜਾ ਆ, ਜਿਵੇਂ ਸਾਰੇ ਮੁਲਕਾਂ ਦਾ ਇੱਕ ਝੰਡਾ ਹੁੰਦਾ ਆ, ਉਸ ਤਰੀਕੇ ਦੇ ਨਾਲ ਆਪਣਾ ਇੱਕ ਝੰਡਾ ਜਿਹੜਾ ਆ ਮੌਜੂਦਾ ਸੰਘਰਸ਼ ਦਾ ਤੈਅ ਹੋਵੇ ਕਿ ਜਿੱਦਣ ਖਾਲਿਸਤਾਨ ਬਣੇਗਾ, ਜਿੱਦਣ ਪੰਜਾਬ ਆਜ਼ਾਦ ਹੋਵੇਗਾ ਅਤੇ ਉਹਦਾ ਝੰਡਾ ਕਿਹੜਾ ਹੋਵੇਗਾ। ਇਹਦੇ ਲਈ ਅਸੀਂ ਇਹ ਨਹੀਂ ਕਹਿੰਦੇ ਕਿ ਜਿਹੜਾ ਅਸੀਂ ਬਣਾ ਕੇ ਦੇ ਤਾਂ ਇਹੀ ਆ, ਪਰ ਇਹਦੇ 'ਤੇ ਵਿਚਾਰ ਜ਼ਰੂਰ ਹੋਣੀ ਚਾਹੀਦੀ ਆ। ਦੂਸਰਾ ਝੰਡਾ ਇਸ ਗੱਲ ਦੀ ਪ੍ਰਮਾਣਿਕਤਾ ਆ, ਇੱਥੇ ਉਹ ਇਸ ਗੱਲ ਦੀ ਗਵਾਹੀ ਭਰਦਾ ਆ ਕਿ ਜਿਹੜਾ ਰਾਜ ਸਰਕਾਰੇ ਖਾਲਸਾ ਦਾ 1849 'ਚ ਗਿਆ ਸੀ ਉਹਦੀ ਕੰਟੀਨਿਊਟੀ ਅੱਜ ਵੀ ਜਾਰੀ ਆ,
ਤੇ ਇਹ ਅਸੀਂ ਉਦੋਂ ਤੱਕ ਜ਼ਾਰੀ ਰੱਖਣੀ ਹੈ ਜਦੋਂ ਤੱਕ ਸਾਨੂੰ ਆਪਣਾ ਆਜ਼ਾਦ ਰਾਜ ਦੁਬਾਰਾ ਹਾਸਲ ਨਹੀਂ ਹੋ ਜਾਂਦਾ। ਇਹਨਾਂ ਦੋ ਝੰਡਿਆਂ ਦਾ ਮਕਸਦ ਇਹੋ ਹੀ ਆ। ਔਰ ਦੂਸਰਾ ਮਕਸਦ ਇਹ ਹੀ ਜਿਹੜੀ ਮੈਂ ਗੱਲ ਪਹਿਲਾਂ ਵੀ ਆਖੀ ਆ ਕਿ ਲੋਕਾਂ ਨੂੰ ਕਨਫਿਊਜ਼ ਨਾ ਕੀਤਾ ਜਾਵੇ, ਲੋਕਾਂ ਨੂੰ ਗੁੰਮਰਾਹ ਨਾ ਕੀਤਾ ਜਾਵੇ, ਇਹ ਕਹਿ ਕੇ ਕਿ ਸਰਕਾਰੇ ਖਾਲਸਾ ਦੀ ਗੱਲ ਤੇ ਕਰ ਲਓ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਤੇ ਕਰ ਲਓ, ਪਰ ਮੌਜੂਦਾ ਸਮੇਂ ਦੇ ਵਿੱਚ ਖਾਲਿਸਤਾਨ ਦੀ ਗੱਲ ਨਾ ਕਰੋ। ਇਹ ਸਿਰਫ ਨਾਮ ਵੱਖੋ ਵੱਖਰੇ ਨੇ, ਸਿੱਖ ਰਾਜ ਵੀ ਉਹੀ ਹੈ, ਸਰਕਾਰੇ ਖਾਲਸਾ ਵੀ ਉਹੀ ਆ, ਤੇ ਭਵਿੱਖ ਦੇ ਵਿੱਚ ਬਣਨ ਵਾਲਾ ਖਾਲਿਸਤਾਨ ਵੀ ਉਹੀ ਹੋਵੇਗਾ। ਇਸ ਕਰਕੇ ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜਾ ਨਾਮ ਜਿਹਨੂੰ ਚੰਗਾ ਲੱਗਦਾ ਉਹ ਲਵੇ, ਪਰ ਤੈਅ ਕਰੇ ਕਿ ਮੈਦਾਨ ਦੇ ਵਿੱਚ ਅਸੀਂ ਕੁੱਦਣਾ ਆ। ਔਰ ਕੁੱਦਣ ਦੇ ਨਾਲ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੇ ਦਿੱਲੀ ਦੇ ਤਖ਼ਤ ਨੂੰ ਚੁਣੌਤੀ ਦੇਣੀ ਆ। ਔਰ ਜਿੱਦਣ ਅਸੀਂ ਚੁਣੌਤੀ ਦੇਣੀ ਸ਼ੁਰੂ ਕਰਾਂਗੇ, ਫਿਰ ਹੀ ਆ ਕੇ ਕੋਈ ਮੁਲਕ ਸਾਡੇ ਮਗਰ ਖੜੇਗਾ। ਜੇ ਸਾਡੀਆਂ ਦੌੜਾਂ ਸਾਡੀਆਂ ਗੱਡੀਆਂ ਦਿੱਲੀ ਦਰਬਾਰ ਦੇ ਥੱਲੇ ਚੱਟਣ ਨੂੰ ਲੱਗੀਆਂ ਨੇ ਕਿ ਅਸੀਂ ਦਿੱਲੀ ਦਰਬਾਰ ਦੀਆਂ ਜਾ ਕੇ ਕੁਰਸੀਆਂ ਲੈਣੀਆਂ ਨੇ, ਤੇ ਫਿਰ ਸਾਡੇ ਮਗਰ ਕਿਸੇ ਮੁਲਕ ਨੇ ਨਹੀਂ ਜੇ ਖੜਨਾ। ਸਭ ਤੋਂ ਪਹਿਲਾਂ ਰਸਤੇ ਤੈਅ ਕਰੋ। ਸਾਡਾ ਹਾਲਾਤ ਇਹ ਆ ਕਿ ਚੜ੍ਹੇ ਅਸੀਂ ਸ਼ਤਾਬਦੀ ਅੰਮ੍ਰਿਤਸਰ ਤੋਂ ਦਿੱਲੀ ਵਾਲੀ ਆ, ਤੇ ਜਾਣਾ ਅਸੀਂ ਜਿਹੜਾ ਆ ਉਹ ਅੰਮ੍ਰਿਤਸਰ ਹੁੰਦਾ ਆ। ਸੋ ਦਿੱਲੀ ਵੱਲ ਗੱਡੀ ਜਿਹੜੀ ਚੜ੍ਹੇ ਆ ਉਹਨੇ ਸਾਨੂੰ ਅੰਮ੍ਰਿਤਸਰ ਨਹੀਂ ਜੇ ਲੈ ਕੇ ਜਾਣਾ। ਜੇ ਅੰਮ੍ਰਿਤਸਰ ਪਹੁੰਚਣਾ ਹੈ, ਆਨੰਦਪੁਰ ਪਹੁੰਚਣਾ, ਤੇ ਇੱਧਰ ਦੀ ਗੱਡੀ ਤੇ ਚੜ੍ਹਨਾ ਪੈਣਾ। ਜੇ ਜਿੰਨਾ ਲੀਡਰਾਂ ਨੇ, ਜਿੰਨਾ ਸਾਡੇ ਆਗੂਆਂ ਨੇ ਦਿੱਲੀ ਦੇ ਹੀ ਅਹੁਦੇ ਲੈਣੇ ਨੇ, ਉਹਨਾਂ ਨੂੰ ਮੁਬਾਰਕ, ਉਹ ਲੈਂਦੇ ਰਹਿਣ, ਪਰ ਲੋਕਾਂ ਨੂੰ ਬਦਨਾਮ ਨਾ ਕਰੋ ਜਾਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਇਹ ਕਹਿ ਕੇ ਕਿ ਦਿੱਲੀ ਦਰਬਾਰ ਦੇ ਵਿੱਚੋਂ ਹੀ ਸਾਨੂੰ ਸਭ ਕੁਝ ਮਿਲਣਾ, ਇੱਥੋਂ ਸਾਨੂੰ ਕੁਝ ਨਹੀਂ ਜੇ ਮਿਲਣਾ, ਸਾਡੀ ਆਜ਼ਾਦੀ ਸਾਨੂੰ ਆਪ ਲੈਣੀ ਪੈਣੀ ਜੇ, ਸੰਘਰਸ਼ ਦੇ ਵਿੱਚ ਨਿਤਰਨਾ ਪੈਣਾ ਜੇ, ਇਦੋਂ ਬਿਨਾਂ ਹੋਰ ਕੋਈ ਰਾਹ ਨਹੀਂ ਜੇ। ਲੋਕਾਂ ਨੂੰ ਡਰਾਉਣਗੇ, ਧਮਕਾਉਣਗੇ, ਸਭ ਕੁਝ ਕਰਨਗੇ, ਇਹ ਵੀ ਕਹਿਣਗੇ ਅੱਜ ਤੁਸੀਂ ਇੱਥੋਂ ਨਾਮ ਨਾ ਲਓ, ਕੱਲ੍ਹ ਨੂੰ ਕਹਿਣਗੇ ਝੰਡੇ ਨਾ ਲਾਓ, ਪਰਸੋਂ ਕਹਿਣਗੇ ਤੁਸੀਂ ਆਪਣੇ ਦਿਲ ਦਿਮਾਗ ਦੇ ਵਿੱਚ ਮਨਾ ਸੋਚੋ। ਇਹ ਇੱਥੇ ਤੱਕ ਵੀ ਆਉਣਗੇ, ਪਰ ਸਾਡੀ ਆਵਾਜ਼ ਬੁਲੰਦ ਆ ਕਿ ਜਿੱਦਣ ਅਸੀਂ ਸਟੇਜ 'ਤੇ ਵੀ ਬੈਠੇ ਹਾਂ, ਇਹ ਝੰਡਿਆਂ 'ਤੇ ਵੀ ਜਾਵਾਂਗੇ, ਔਰ ਇਹ ਰਾਜ ਦੀ ਸਥਾਪਤੀ ਤੱਕ ਸਾਡਾ ਸੰਘਰਸ਼ ਜਿਹੜਾ ਉਹ ਜਾਰੀ ਰਹੇਗਾ। ਸੋ ਅਖੀਰ ਦੇ ਉੱਤੇ ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਆਪਣੇ ਨੌਜਵਾਨਾਂ ਨੂੰ ਖਾਸ ਕਰਕੇ ਕਿ ਭਰਾਵੋ, ਆਜ਼ਾਦੀ ਦੇ ਰਾਹ ਤੁਰੋ। ਸਾਡੇ ਬਜ਼ੁਰਗਾਂ ਨੇ ਜਿਨ੍ਹਾਂ ਨੇ ਸੰਘਰਸ਼ ਲੜਿਆ ਆ, ਉਹਨਾਂ ਦਾ ਇੱਜ਼ਤ ਮਾਣ ਸਤਿਕਾਰ ਬਹਾਲ ਰੱਖੋ। ਕਿਸੇ ਦੀ ਕਰਤਾਰ ਕੁਸ਼ੀ ਕਰਕੇ ਤੇ ਅੱਗੇ ਸੰਘਰਸ਼ ਤੋਰਨਾ ਇਹਨੂੰ ਸੰਘਰਸ਼ ਨਹੀਂ ਜੇ ਕਹਿੰਦੇ, ਇਹ ਸਗੋਂ ਆਪਣੇ ਸੰਘਰਸ਼ ਦੇ ਕੁਹਾੜਾ ਮਾਰਨ ਵਾਲੀ ਗੱਲ ਆ। ਜਿਨ੍ਹਾਂ ਨੇ ਸੰਘਰਸ਼ ਲੜਿਆ ਆ, ਆਪਣਾ ਲਹੂ ਡੋਲਿਆ ਆ ਜਾਂ ਦੁਸ਼ਮਣ ਦਾ ਲਹੂ ਡੋਲਿਆ ਆ, ਉਹਨਾਂ ਦੀ ਇੱਜ਼ਤ ਮਾਣ ਸਤਿਕਾਰ ਸਾਰਾ ਕੁਝ ਬਹਾਲ ਰੱਖੋ, ਫਿਰ ਹੀ ਸਾਡਾ ਸੰਘਰਸ਼ ਅੱਗੇ ਤੁਰਨਾ। ਜੇ ਮੈਂ ਇਹ ਕਹਾਂ ਕਿ ਪੁਰਾਣਿਆਂ ਨੇ ਕੁਝ ਨਹੀਂ ਕੀਤਾ 40-45 ਸਾਲਾਂ ਦੇ ਵਿੱਚ, ਅੱਜ ਮੈਂ ਹੀ ਆਜ਼ਾਦੀ ਲੈ ਕੇ ਦੇਵਾਂਗਾ, ਤੇ ਮੇਰੇ ਤੋਂ ਵੱਡਾ ਬੇਵਕੂਫ ਕੋਈ ਨਹੀਂ। ਅਸੀਂ ਅੱਗੇ ਤਾਂ ਹੀ ਤੁਰ ਪਾਵਾਂਗੇ ਜੇ ਜਿਨ੍ਹਾਂ ਨੇ ਸੰਘਰਸ਼ ਇਤਿਹਾਸ ਦੇ ਵਿੱਚ ਲੜਿਆ ਆ ਉਹਨਾਂ ਨੂੰ ਇੱਜ਼ਤ ਦੇਵਾਂਗੇ, ਉਹਨਾਂ ਦੇ ਕੋਲੋਂ ਸਿੱਖਾਂਗੇ, ਉਹਨਾਂ ਦੇ ਕੋਲੋਂ ਜਿਹੜਾ ਉਹਨਾਂ ਦਾ ਤਜਰਬਾ ਆ ਉਹ ਲੈ ਕੇ ਅੱਗੇ ਤੁਰਾਂਗੇ, ਉਹਨਾਂ ਦਾ ਥਾਪੜਾ ਸਾਡੀ ਪਿੱਠ ਤੇ ਹੋਊਗਾ, ਤੇ ਫਿਰ ਹੀ ਨੌਜਵਾਨੀ ਕੋ ਅੱਗੇ ਤੁਰਿਆ ਜਾਣਾ ਜੇ। ਨਹੀਂ ਤੇ ਅਸੀਂ ਦੋ ਕਦਮ ਪੁੱਟ ਕੇ ਤੇ ਕਿਸੇ ਨਾ ਕਿਸੇ ਟੋਏ ਦੇ ਵਿੱਚ ਜਾ ਡਿੱਗਣਾ ਜੇ, ਅਸੀਂ ਉਹ ਕੰਮ ਨਹੀਂ ਕਰਨਾ। ਇੱਕ ਜਿਹੜੇ ਉਹ ਸਮਝ ਦੇ ਨਾਲ ਚੱਲੀਏ, ਔਰ ਜਿਹੜਾ ਆਪਣੇ ਸੰਘਰਸ਼ ਆ, ਜਿਹਨੀਆਂ ਸ਼ਖਸੀਅਤਾਂ ਨੇ ਸੰਘਰਸ਼ ਲੜਿਆ ਆ, ਉਹਨਾਂ ਦੀ ਇੱਜ਼ਤ ਕਰੀਏ। ਪਰ ਸਭ ਤੋਂ ਜ਼ਰੂਰੀ ਚੀਜ਼ ਆ, ਇੱਕ ਚੀਜ਼ ਆਪਣੇ ਮਨ ਦੇ ਵਿੱਚ ਤੈਅ ਕਰ ਲਓ ਕਿ ਦਿੱਲੀ ਵੱਖਰੀ ਆ, ਪੰਜਾਬ ਵੱਖਰਾ ਜੇ, ਇੰਡੀਆ ਵੱਖਰਾ ਆ, ਪੰਜਾਬ ਵੱਖਰਾ ਜੇ। ਇਹਨੂੰ ਰਲ ਗੱਢ ਕਰਕੇ ਜਿਹੜਾ ਆ ਉਹ ਐਵੇਂ ਮਤਲਬ ਆਪਣੀ ਆਜ਼ਾਦੀ ਦੀ ਲੜਾਈ ਨੂੰ ਨੀਵੀਂ ਨਾ ਕਰੀਏ। ਇਹ ਅਲੱਗ ਅਲੱਗ ਹੀ ਨੇ, ਅਸੀਂ ਆਜ਼ਾਦ ਸੀ, ਅਸੀਂ ਆਜ਼ਾਦ ਹੋਣਾ ਆ, ਮੌਜੂਦਾ ਸਮੇਂ 'ਚ ਅਸੀਂ ਗੁਲਾਮ ਆ। ਇਹ ਨਾ ਕਿਹਾ ਕਰੋ ਕਿ ਅਸੀਂ ਇੰਡੀਆ ਦੇ ਵਿੱਚ ਰਹਿੰਦੇ ਹਾਂ, ਸੱਚਾਈ ਇਹ ਆ ਕਿ ਇੰਡੀਆ ਦੀਆਂ ਫੋਰਸਾਂ, ਇੰਡੀਆ ਦਾ ਪ੍ਰਸ਼ਾਸਨ ਉਹ ਆ ਕੇ ਪੰਜਾਬ ਦੇ ਵਿੱਚ ਸਾਡੇ ਉੱਤੇ ਰਾਜ ਕਰਦਾ ਪਿਆ, ਨਾ ਕਿ ਅਸੀਂ ਇੰਡੀਆ ਦੇ ਵਿੱਚ ਰਹਿ ਰਹੇ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ, ਇਹਨਾਂ ਨੂੰ ਜ਼ਰੂਰ ਆਪਣੇ ਜਿਹੜਾ ਦਿਲ ਦਿਮਾਗ ਦੇ ਵਿੱਚ ਰੱਖੋ। ਜਿਹੜੇ ਸਾਡੇ ਨੌਜਵਾਨ ਬਾਹਰ ਬੈਠੇ ਨੇ ਜਾਂ ਜਿਹੜੇ ਬਾਹਰੋਂ ਆਉਂਦੇ ਨੇ ਇੱਧਰ, ਉਹ ਆਪਣੇ ਫੋਨਾਂ ਦੇ ਉੱਤੇ ਵੀ ਖਾਸ ਤੌਰ 'ਤੇ ਗੱਲਾਂ ਕਹਿਣੀਆਂ ਸ਼ੁਰੂ ਕਰੋ ਆਪਣੇ ਪਰਿਵਾਰਾਂ ਦੇ ਵਿੱਚ। ਜਦੋਂ ਕਹਿੰਦੇ ਹੋ ਨਾ ਵੀ ਕੈਨੇਡਾ ਤੋਂ ਚੱਲੇ ਹਾਂ, ਅਮਰੀਕਾ ਤੋਂ ਚੱਲੇ ਹਾਂ, ਤੇ ਇਹ ਨਾ ਕਿਹਾ ਕਰੋ ਇੰਡੀਆ ਚੱਲੇ ਹਾਂ, ਕਿਹਾ ਕਰੋ ਕਿ ਅਸੀਂ ਪੰਜਾਬ ਚੱਲੇ ਹਾਂ। ਜੇ ਇੰਡੀਆ ਕਹਿਣਾ ਤਾਂ ਇਹ ਕਿਹਾ ਕਰੋ ਵੀ ਦਿੱਲੀ ਜਾਣਾ ਇੰਡੀਆ, ਉੱਥੋਂ ਜਾਣਾ ਪੰਜਾਬ ਆ। ਵਾਇਆ ਜਿਹਨੂੰ ਕਹਿੰਦੇ, ਅਸੀਂ ਕਹਿੰਦੇ ਨਾ ਵੀ ਇੱਥੋਂ ਨਹੀਂ ਕੈਨੇਡਾ ਚੱਲੇ ਹਾਂ ਜੀ, ਵਾਇਆ ਦੁਬਈ ਜਾਣਾ ਆ ਜਾਂ ਵਾਇਆ ਐਸ ਸਿਟੀ ਰਾਹੀਂ ਜਾਣਾ, ਇਹ ਕਹਿ ਲਿਆ ਕਰੋ ਵੀ ਜਾਣਾ ਵਾਇਆ ਇੰਡੀਆ, ਪਰ ਜਾਣਾ ਅਸੀਂ ਪੰਜਾਬ ਆ। ਇਹ ਗੱਲਾਂ ਭਾਵੇਂ ਵੇਖਣ ਨੂੰ ਸਾਨੂੰ ਨਿੱਕੀਆਂ ਨਿੱਕੀਆਂ ਲੱਗਣ, ਪਰ ਇਹੀ ਹੁੰਦੀਆਂ ਨੇ ਜਿਹੜੀ ਸਾਡੇ ਅੰਦਰ ਦ੍ਰਿੜਤਾ ਪੈਦਾ ਕਰਦੀਆਂ ਕਿ ਅਸੀਂ ਇਹਨਾਂ ਨਾਲੋਂ ਵੱਖਰੇ ਹਾਂ, ਅਸੀਂ ਇਹਨਾਂ ਨਾਲੋਂ ਨਿਆਰੇ ਹਾਂ। ਸੋ ਸਾਡੀ ਖਾਲਸੇ ਦੀ ਨਿਆਰੀ ਹੋਣ ਦਾ ਅਸੀਂ ਤਾਂ ਹੀ ਬਰਕਰਾਰ ਰਹਿਣੀ ਆ ਜੇ ਅਸੀਂ ਆਜ਼ਾਦ ਹੋਵਾਂਗੇ। ਸੋ ਉਹਦੇ ਲਈ ਸੰਘਰਸ਼ ਕਰੀਏ। ਸੋ ਇੰਨੀਆਂ ਗੱਲਾਂ ਦੇ ਨਾਲ ਮੈਂ ਖਿਮਾ ਦਾ ਜਾ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।